ਹੈਲੋ ਫਰੈਂਡਸ, ਵੈਲਕਮ ਬੈਕ ਟੂ ਮਾਈ YouTube ਚੈਨਲ। ਸੋ ਫਰੈਂਡਸ, ਐਮਾਜ਼ੋਨ ਤੋਂ ਆਪਣਾ ਇੱਕ ਪਾਰਸਲ ਆਇਆ ਅੰਮਾ ਜਾਨ ਤੋਂ। ਦੇਖਦੇ ਹਾਂ ਵੀ ਅੰਮਾ ਜਾਨ ਨੇ ਆਪਾਂ ਨੂੰ ਕੀ ਭੇਜਿਆ ਅਤੇ ਓਪਨ ਕਰਦੇ ਹਾਂ। ਫਿਰ ਤੁਹਾਨੂੰ ਦਿਖਾਉਣੇ ਆ ਵੀ ਕੀ ਕੁਛ ਆਇਆ ਏ ਅੰਮਾ ਜਾਨ ਤੋਂ। ਸੋ ਬਾਕਸ ਓਪਨ ਕਰਦੇ ਹਾਂ ਪਹਿਲਾਂ ਅਤੇ ਫਿਰ ਤੁਹਾਨੂੰ ਦਿਖਾਉਣੇ ਆ। ਪੂਰੀ ਵੀਡੀਓ ਜ਼ਰੂਰ ਦੇਖਿਓ, ਲਾਸਟ ਤੱਕ ਬਣੇ ਰਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਵੀ ਕਰਨਾ ਗਾ। ਸੋ ਫਰੈਂਡਸ, ਬਾਕਸ ਆਲਮੋਸਟ ਓਪਨ ਹੋ ਹੀ ਗਿਆ ਆਪਣਾ ਅਤੇ ਦਿਖਾਉਣੇ ਆ ਤੁਹਾਨੂੰ। ਅੱਜ ਕੱਲ੍ਹ ਆਪਣੇ ਚੈਨਲ 'ਤੇ ਜ਼ਿਆਦਾਤਰ ਵੀਡੀਓ ਇਹੀ ਆ ਰਹੀਆਂ ਨੇ अनबॉक्सिंग दियाँ। लो जी, बॉक्स ओपन हो गया। बॉक्स डब्बे में डब्बा है, आगे क्या है वो अभी आपको दिखाएंगे। पहले तो डब्बे में से डब्बा निकला है, कहीं डब्बे में से डब्बा फिर से ना निकल आए। लेट्स चेक डब्बे में क्या निकलता है। ये जिहड़ा हैगा अपना फिल्ड विद हैप्पीनेस, कुछ ऐसा लिखा है इस डिब्बे पे। विचों की निकलदा वो तुहानूं आपां खोल के विखाउने आ। Lodge. Oh, it's perfume beast and this is watch. एक परफ्यूम है, एक वॉच है। देखते की लिखा है इन्होंने। within this gift pure joy taking flight traveling, पता नहीं समझ नहीं आ रही, बहुत छोटे अक्षर happens शाइनिंग लाइट्स। ओके ठीक है जी। ये जोड़ा है वारंटी कार्ड है वैसे नाल इन्हों ने पाया होया गा। तो अगे पहला आप वेखते हैं खोल के गिफ्ट्स किहड़े अपने दोनों। ये कॉम्बो है, गिफ्ट कॉम्बो भेजा उन्होंने एमाजोन ने अपने चैनल दे उहदे मोनीटाइज हो गया। सो इदां दे गिफ्ट्स वगैरह आते रहंदे ने। वॉच हैगी एक तो एंड नाल उन्होंने भेजा होया परफ्यूम। ये ओह, डब्बे में डब्बा मैं दोबारा दिखाता तुहानूं, सॉरी। अनबॉक्सिंग हो गई सी, वो वीडियो मैनूं थोड़ी क्लीयर नहीं लगी तां करके दोबारा बना दी। सो हाँ जी, परफ्यूम एंड वॉच। पहला वॉच खोल के विखा दिंदे आपां तुहानूं किहड़ी कंपनी दी आ वॉच हैगी है जी। अंदरों खोल के वेखदे आ किहड़ी कंपनी है इहदी। यूकर एंड विच कंपनी दी है, यूकर एंड विच। लो हुण विद इन दिस गिफ्ट प्योर जॉय टेकिंग फ्लाइट। पढ़िया भी नहीं गया, पहले ही पेज बदलिया गया। ये हैगी जी वॉच। ਉਹ ਕਾफ़ी जद्दोजहद करनी पैंदी है अनबॉक्सिंग वास्ते, क्योंकि हत्थ एक ही रह जाता ना, एक हत्थ फोन होंदा। सो जोकर एंड विच दी है वॉच, बहुत सोहनी है। वाओ नाइस, काफ़ी प्यारी है। जोकर एंड विच ये हैगी जी वॉच एंड सैकेंड थिंग हैगी चल रही है। तो छोटी करानी पैनी है आपां नूं। सैकेंड थिंग ये नाल की है वो भी तुहानूं दिखाउने आ। परफ्यूम सीगा तो वॉच हुई जी। किद्दां नहीं लगी फ्रेंड्स वॉच, वो जरूर दस्सिओ कमेंट करके। तो सैकेंड थिंग अपनी हैगी है परफ्यूम। हुण आपां तुहानूं वो विखाउने हैगे। ये लो जी, बेस्ट परफ्यूम ये हैगा गा नाल इहदे वॉच दे ये आया होया। सो ये भी आपां तुहानूं दिखाउने आ ओपन करके। लो साइड ते सारे इंग्रेडिएंट्स दिते हुए ने इन्होंने। लो जी, डब्बा खुल गया परफ्यूम वाला। तो ये हैगा गा परफ्यूम दी फ्रैगरेंस देखिए मैं।
ਲੋ ਫਰੈਂਡਸ, ਫਰੈਗਰੈਂਸ ਦੇਖ ਕੇ ਦੱਸਦੀ ਹਾਂ ਤੁਹਾਨੂੰ। ਹਾਂਜੀ, ਬੜੀ ਵਧੀਆ ਫਰੈਗਰੈਂਸ ਆ, ਜ਼ਬਰਦਸਤ ਦੀ ਕੋਲ ਜੀ ਆ। ਸੋ ਇਹ ਹੈਗਾ ਜੀ ਪਰਫਿਊਮ ਨਾਲ ਆਇਆ, ਐਮਾਜ਼ੋਨ ਤੋਂ ਆਪਣੇ ਲਈ ਇਹ ਗਿਫਟ ਆਏ ਸੀਗੇ। ਐਮਾਜ਼ੋਨ ਨਹੀਂ, ਐਕਚੁਅਲੀ ਇਹ ਗਿਫਟ ਜਿਹੜੇ YouTube ਵੱਲੋਂ ਹੁੰਦੇ ਨੇ ਅਤੇ ਉਹ ਪ੍ਰਮੋਟ ਕਰਨ ਲਈ ਆਪਣੇ ਭੇਜਦੇ ਨੇ। ਸੋ ਇਹ ਆਪਣਾ ਸੀਗਾ ਜੀ ਗਿਫਟ। ਲੋ ਜੀ, ਵਨ ਮੋਰ ਪਾਰਸਲ ਪਹੁੰਚ ਚੁੱਕਿਆ ਬਲੂ ਡਾਰਟ ਤੋਂ। ਇਹ ਐਕਚੁਅਲੀ ਜਿਹੜਾ ਹੈਗਾ ਗਾ ਸਮਾਨ ਔਡਰ ਕੀਤਾ ਗਿਆ ਸੀਗਾ, ਬਟ ਉਹਨਾਂ ਨੇ ਘਰ ਤੱਕ ਨਹੀਂ ਸਪਲਾਈ ਕੀਤੀ, ਤਾਂ ਇਹ ਬਲੂ ਡਾਰਟ ਤੋਂ ਫਿਰ ਆਪਾਂ ਦੁਬਾਰਾ ਇਹਨੂੰ ਉਹ ਕਰਵਾਇਆ, ਉੱਥੋਂ ਕੁਰੀਅਰ ਕਰਵਾਉਣਾ ਪਿਆ। ਐਕਚੁਅਲੀ ਮੇਰੀ ਫਰੈਂਡ ਨੇ ਫਿਰ ਉੱਥੋਂ ਕੁਰੀਅਰ ਕਰਵਾਇਆ ਇਹਨੂੰ। ਇਹਦੇ ਵਿੱਚ ਆਪਣਾ ਦੇਖ ਸਕਦੇ ਪਹਿਲਾਂ ਡੱਬੇ 'ਚੋਂ ਡੱਬਾ ਨਿਕਲਿਆ, ਉਹਦੇ 'ਚ ਦੇਖਦੇ ਹਾਂ ਕੀ ਆ। ਇਹ ਪਰਫਿਊਮ ਨੇ ਸਾਰੇ, ਡਿਊ ਨੇ ਡੈਨਵਰ ਦੇ, ਅਤੇ ਇਹ ਹੈਗਾ ਰੈੱਡ ਕਲਰ, ਡਿਫਰੈਂਟ ਸਾਰੇ ਫਲੇਵਰ ਨੇ। ਅਤੇ ਬਲੂ, ਸਭ ਤੋਂ ਪਹਿਲਾਂ ਆਪਾਂ ਕਿਹੜਾ ਖੋਲ੍ਹਦੇ ਹਾਂ ਡੱਬਾ, ਪਹਿਲਾਂ ਇਹਨਾਂ ਨੂੰ ਡਿਊਜ਼ ਨੂੰ ਬਾਹਰ ਕੱਢ ਦਈਏ, ਫਿਰ ਅਗਲਾ ਡੱਬਾ ਖੋਲ੍ਹਾਂਗੇ ਆਪਾਂ। ਲਓ ਜੀ, ਇਹ ਆਪਾਂ ਮੰਗਵਾਏ ਸੀਗੇ ਕੱਪੜੇ ਫਰਮਾਨ ਕੌਰ ਦੇ, ਅਤੇ ਇਹ ਫਰੈਂਡ ਹੈ ਜਿਹੜੀ ਉਹਨੇ ਆਪਣੀ ਬੇਟੀ ਲਈ ਔਡਰ ਕੀਤਾ ਸੀ। ਇਹ ਮੈਂ ਕੁਛ ਫਰਮਾਨ ਲਈ ਮੰਗਵਾਏ ਸੀਗੇ। ਇਹ ਸਾਰੇ ਆਪਾਂ ਤੁਹਾਨੂੰ ਹੁਣ ਖੋਲ੍ਹ ਕੇ ਵਿਖਾਉਣੇ ਆ। ਅਤੇ ਸਭ ਤੋਂ ਪਹਿਲਾਂ ਇਸ ਬਾਕਸ ਨੂੰ ਓਪਨ ਕਰਦੇ ਹਾਂ, ਇਹਦੇ 'ਚ ਦੇਖਦੇ ਹਾਂ ਕੀ ਆ। ਲਓ ਜੀ, ਇਹਦੇ 'ਚ ਹੈਗਾ ਲੰਚ ਬਾਕਸ ਸੈਲੋਵੇਅਰ ਦਾ। ਸੈਲੋਵੇਅਰ ਦਾ ਹੈਗਾ ਗਾ ਲੰਚ ਬਾਕਸ। ਇਹਨੂੰ ਖੋਲ੍ਹ ਕੇ ਵੇਖਦੇ ਹਾਂ ਪਹਿਲਾਂ। ਚਲੋ ਇਹਨੂੰ ਆਪਾਂ ਬਾਅਦ 'ਚੋਂ ਖੋਲ੍ਹ ਹੀ ਲਿਆ। ਸੋ ਇਹ ਆਪਣਾ ਹੋ ਗਿਆ ਲੰਚ ਬਾਕਸ। ਇਹਦੇ ਵਿੱਚ ਕੀ ਆਈਟਮਸ ਨੇ ਉਹ ਵੇਖਦੇ ਹਾਂ। ਇਹਦੇ ਵਿੱਚ ਜੋ ਦਿਖਾਇਆ ਗਿਆ ਸੀ ਉਹ ਹੈਗਾ ਵੀ ਹੈ ਜਾਂ ਨਹੀਂ, ਇੱਕ ਵਾਰੀ ਚੈੱਕ ਕਰ ਲਈਏ। ਹਾਂਜੀ, ਫਸਟ ਸੈਕਿੰਡ ਵੀ ਠੀਕ ਹੈ, ਥਰਡ ਹੋ ਗਈ, 4 ਸੀਗੀਆਂ, ਇੱਕ ਹੋਰ ਛੋਟੀ ਵਾਲੀ ਹੋਊਗੀ, ਐਂਡ 1 ਬੋਟਲ, ਫੋਕ ਐਂਡ ਸਪੂਨ ਹੋਏਗਾ। ਹਾਂਜੀ 3। ਲੋ ਜੀ, ਇਹ 4 ਹੋ ਗਈਆਂ ਡੱਬੀਆਂ, ਸਾਰਿਆਂ ਤੋਂ ਵੱਡਾ ਬਾਕਸ ਹੈ। ਐਂਡ ਇਹ ਨਾਲ ਹੋ ਗਏ ਇਹਦੇ ਸਪੂਨ ਐਂਡ ਫੋਕ, ਅਤੇ ਕਵਰ ਹੋ ਗਿਆ ਲੰਚ ਬਾਕਸ ਦਾ। ਇਹ ਚੀਜ਼ਾਂ ਨੇ ਇਹਦੇ ਵਿੱਚ। ਲੰਚ ਬਾਕਸ ਤੋਂ ਬਾਅਦ ਇਹ ਸ਼ੂਜ਼ ਆਪਾਂ ਆਈਡੀਆ ਲਾ ਹੀ ਸਕਦੇ ਹਾਂ, ਦੇਖ ਕੇ ਲੱਗ ਰਿਹਾ ਸ਼ੂਜ਼ ਵਾਲਾ ਬਿਲਕੁਲ ਰਾਈਟ ਸ਼ੂਜ਼ ਬਾਕਸ ਹੈ। ਇਹ ਸ਼ੂਜ਼ ਆਏ ਨੇ ਵਰਸਾਚੀ ਦੇ। ਇਹ ਵਾਲੇ ਸ਼ੂਜ਼ ਹੈਗੇ ਰੈੱਡ ਬਲੈਕ ਕਲਰ ਦੇ ਵਿੱਚ ਹੋਣਗੇ ਜੀ, ਬਿਲਕੁਲ ਰਾਈਟ। ਦੇਖ ਸਕਦੇ ਤੁਸੀਂ, ਬਹੁਤ ਸੋਹਣੇ, ਅਤੇ ਸਾਰਿਆਂ ਨੇ ਇਹ ਸ਼ੂਜ਼ ਬਹੁਤ ਜ਼ਿਆਦਾ ਪਸੰਦ ਕੀਤੇ, ਵੇਅਰ ਕੀਤੇ ਬਹੁਤ ਸੋਹਣੇ ਲੱਗਦੇ ਨੇ। ਸੋ ਇਹ ਆਪਣੇ ਹੈਗੇ ਨੇ ਸ਼ੂਜ਼ ਤੋਂ ਬਾਅਦ ਆਪਾਂ ਅਗਲਾ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਕਿ ਇਹ ਵਾਲਾ ਖੋਲ੍ਹਦੇ ਹਾਂ। ਇਹਦੇ ਵਿੱਚ ਸ਼ੋਰਟਸ, ਠੀਕ ਹੈ, ਇਹ ਸ਼ੋਰਟਸ ਸੀਗਾ, ਤਾਮਿਲਨਾਡੂ ਜਾਣ ਵੇਲੇ ਮੰਗਵਾਇਆ ਸੀਗਾ ਆਪਾਂ। ਇਹ ਹੈਗਾ ਡਬਲ ਲੇਅਰ ਸ਼ੋਰਟਸ ਹੈ, ਨੀਚੇ ਇਹਦੇ ਇਨਰ ਹੁੰਦਾ ਸ਼ੋਰਟਸ ਦੇ ਸਕਿਨ ਟਾਈਟ, ਐਂਡ ਉੱਪਰ ਸ਼ੋਰਟਸ ਹੁੰਦਾ ਹੈਗਾ, ਠੀਕ ਹੈ ਜੀ। ਜਿੱਪਰ ਸ਼ੋਰਟਸ ਹੈ, ਇਹ ਦੇਖ ਸਕਦੇ ਹੋ ਤੁਸੀਂ। ਅਤੇ ਇਹ ਵਾਲਾ ਸਮਾਨ ਆਪਣਾ ਜਿਹੜਾ ਆਇਆ ਗਾ, ਇਹ ਇੱਕ ਸੂਟ ਬਾਨੀ ਵਾਸਤੇ ਮੰਗਵਾਇਆ ਹੋਇਆ, ਇਹ ਆਪਾਂ ਬਾਅਦ 'ਚੋਂ ਖੋਲਾਂਗੇ, ਅਤੇ ਇਹ ਫਰਮਾਨ ਦੇ ਨੇ। ਥੈਂਕ ਯੂ ਸੋ ਮਚ ਫੋਰ ਵਾਚਿੰਗ।